ਪਹਿਲਾਂ ਤੁਹਾਡੇ ਸਾਰਿਆਂ ਦਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਅਨਮੋਲ ਬਾਜਵਾ ਹੇਮਕੁੰਟ ਐਜੂਕੇਸ਼ਨ ਕੰਸਲਟੈਂਟ ਫਿਰ ਤੁਹਾਡੇ ਵਾਸਤੇ ਸਿਰ ਤੋਂ ਵਧੀਆ ਅਪਡੇਟਾਂ ਲੈ ਕੇ ਹਾਜ਼ਰ ਹੋ ਰਿਹਾ ਦੋਸਤੋ। ਜਿਵੇਂ 9 ਅਪ੍ਰੈਲ ਦੀ ਕੈਬਨਿਟ ਮੀਟਿੰਗ ਨਜ਼ਦੀਕ ਆਉਂਦੀ ਜਾ ਰਹੀ ਹੈ, ਹੁਣ ਸਾਰੀ ਸਿਟੀਜ਼ ਦੇ ਸਾਰੇ ਸਟੇਟ ਦੇ ਜੋ ਮੇਅਰ ਹੈਗੇ ਨੇ ਉਹ ਵੀ ਖੜੇ ਹੋ ਗਏ ਨੇ ਕਿ ਸਾਨੂੰ ਇੰਟਰਨੈਸ਼ਨਲ ਸਟੂਡੈਂਟਸ ਵਾਪਸ ਚਾਹੀਦੇ ਨੇ। ਆਸਟ੍ਰੇਲੀਆ ਦੇ ਵਿੱਚ ਸਾਡੀ ਬਿਲੀਅਨ ਦੀ ਇੰਡਸਟਰੀ ਖਰਾਬ ਹੁੰਦੀ ਜਾ ਰਹੀ ਹੈ ਤੇ ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਸਕਾਟ ਮੋਰਿਸਨ ਤੇ ਉਹਨਾਂ ਦੀ ਫੈਡਰਲ ਗਵਰਨਮੈਂਟ ਦਾ ਕੋਈ ਧਿਆਨ ਨਹੀਂ ਹੈਗਾ ਸਟੂਡੈਂਟ ਦੇ ਉੱਤੇ। ਤੇ ਹੁਣ ਆਸਟ੍ਰੇਲੀਆ ਨੂੰ ਉਹਨਾਂ ਦੇ ਕੋਲ ਸੈਕਟਰ ਦੇ ਉੱਤੇ ਵੀ ਧੱਕਾ ਲੱਗਣਾ ਸ਼ੁਰੂ ਹੋ ਚੁੱਕਿਆ, ਜਿੱਥੇ ਚਾਈਨਾ ਨੇ ਉਹਨੂੰ ਧੱਕਾ ਦੇਣਾ ਸ਼ੁਰੂ ਕਰਤਾ ਤੇ ਹੁਣ ਉਹਨਾਂ ਕੋਲ ਮੇਰੇ ਖਿਆਲ ਨਾਲ ਕੋਈ ਹੋਰ ਚਾਰਾ ਨਹੀਂ ਬਚਿਆ ਕਿ ਜਿੱਥੋਂ ਉਹ ਕਮਾ ਸਕਦੇ ਨੇ। ਇੰਟਰਨੈਸ਼ਨਲ ਸਟੂਡੈਂਟ ਨੂੰ ਬੁਲਾ ਕੇ ਉਹ ਕਮਾ ਸਕਦੇ ਨੇ ਤੇ ਉਹਨਾਂ ਨੂੰ ਕਮਾਉਣਾ ਚਾਹੀਦਾ ਹੈ। ਉਹਨਾਂ ਨੇ ਇਹ ਮੌਕਾ ਵੀ ਖੋਤਾ ਤੇ ਅਗਲੇ ਆਉਣ ਵਾਲੇ ਕਈ ਸਾਲਾਂ ਤੱਕ ਇੰਟਰਨੈਸ਼ਨਲ ਸਟੂਡੈਂਟ ਆਸਟ੍ਰੇਲੀਆ ਵੱਲ ਮੁੜ ਕੇ ਨਹੀਂ ਵੇਖਣ ਵਾਲਾ। ਤੇ ਦੋਸਤੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ, ਵੀਡੀਓ ਬਹੁਤ ਹੀ ਮਜ਼ੇਦਾਰ ਰਹਿਣ ਵਾਲੀ ਹੈ। ਤੇ ਇਸ ਨਾਲ ਆਪਾਂ ਸ਼ੁਰੂ ਕਰਨੇ ਆਪਣੀ ਅੱਜ ਦੀ ਵੀਡੀਓ। ਸੋ ਜਿਵੇਂ ਕਿ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ ਕਿ ਮੈਲਬਰਨ ਦੇ ਮੇਅਰ ਨੇ ਪਲਾਨ ਨੂੰ ਸਪੋਰਟ ਕੀਤਾ ਕਿ ਇੰਟਰਨੈਸ਼ਨਲ ਸਟੂਡੈਂਟ ਨੂੰ ਰਿਟਰਨ ਕਰਾਇਆ ਜਾਏ। ਜੋ ਮੈਲਬਰਨ ਦਾ ਮੇਅਰ ਹੈ ਉਹਨੇ ਕਿਹਾ ਉਵੇਂ ਹੀ ਇੰਟਰਨੈਸ਼ਨਲ ਸਟੂਡੈਂਟ ਨੂੰ ਰਿਟਰਨ ਕਰਾਇਆ ਜਾਏ ਜਿਵੇਂ ਉਹਨਾਂ ਨੇ ਨਾਰਦਰਨ ਟੈਰੀਟਰੀ ਯਾਨੀ ਡਾਰਵਿਨ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਦਾ ਰਿਟਰਨ ਕਰਵਾਇਆ ਸੀ, ਜਿੱਥੇ ਕਿ 60 ਸਟੂਡੈਂਟ ਆਏ ਸਨ। ਇੰਡੀਆ ਤੋਂ ਕੋਈ ਸਟੂਡੈਂਟ ਨਹੀਂ ਸੀ, ਸਾਰੇ ਸਟੂਡੈਂਟ ਵੀਅਤਨਾਮ, ਜਾਪਾਨ, ਸਿੰਗਾਪੁਰ ਤੇ ਹੋਰ ਅਲੱਗ-ਅਲੱਗ ਕੰਟਰੀਆਂ ਤੋਂ ਸਨ। ਉਵੇਂ ਹੀ ਇੰਟਰਨੈਸ਼ਨਲ ਸਟੂਡੈਂਟ ਦਾ ਰਿਟਰਨ ਕਰਾਇਆ ਜਾਏ ਆਸਟ੍ਰੇਲੀਆ ਦੇ ਵਿੱਚ। ਦ ਫੈਡਰਲ ਗਵਰਨਮੈਂਟ ਬਰੂਕਡ ਅ ਡੀਲ ਵਿਦ ਦ ਐਂਟੀ ਗਵਰਨਮੈਂਟ ਐਂਡ ਚਾਰਲਸ ਡਾਰਵਿਨ ਯੂਨੀਵਰਸਿਟੀ ਵਿਚ saw chartered flights bringing more than 60 international students from the range of the countries into Darwin to resume their studies। ਫੈਡਰਲ ਗਵਰਨਮੈਂਟ ਤੇ ਐਂਟੀ ਗਵਰਨਮੈਂਟ ਦੀ ਇੱਕ ਡੀਲ ਹੋਈ ਸੀ ਜਿਹਦੇ ਵਿੱਚ ਚਾਰਟਰਡ ਫਲਾਈਟਸ ਦੇ ਥਰੂ ਉਹ 60 ਸਟੂਡੈਂਟਸ ਨੂੰ ਡਾਰਵਿਨ ਦੇ ਵਿੱਚ ਫਲਾਈਟਸ ਰਿਜ਼ਿਊਮ ਕਰਾਈਆਂ ਗਈਆਂ ਸਨ। ਤੇ ਉਵੇਂ ਹੀ ਹੁਣ ਮੇਅਰ ਚਾਹੁੰਦੇ ਨੇ ਮੈਲਬਰਨ ਦੇ, ਪਹਿਲਾਂ ਤਾਂ ਸਾਰੇ ਜੋ ਪ੍ਰੀਮੀਅਰ ਸਨ ਉਹ ਚਾਹੁੰਦੇ ਸਨ, ਹੁਣ ਜੋ ਮੈਲਬਰਨ ਦੇ ਮੇਅਰ ਨੇ ਉਹ ਵੀ ਖੜੇ ਹੋ ਗਏ ਨੇ। ਉਹ ਚਾਹੁੰਦੇ ਨੇ ਕਿ ਇੰਟਰਨੈਸ਼ਨਲ ਸਟੂਡੈਂਟ ਦਾ ਰਿਟਰਨ ਕਰਾਇਆ ਜਾਏ ਮੈਲਬਰਨ ਦੇ ਵਿੱਚ, ਕਿਉਂਕਿ ਸਾਡੀ 13 ਬਿਲੀਅਨ ਤੋਂ ਜ਼ਿਆਦਾ ਦੀ ਇਕਨੋਮੀ ਨੂੰ ਖਰਾਬ ਕੀਤਾ ਜਾ ਰਿਹਾ। The students had to undergo 2 weeks of the quarantine at the ਹੋਵਰਡ ਸਪ੍ਰਿੰਗ। ਜੋ 60 ਸਟੂਡੈਂਟਸ ਆਏ ਸਨ ਉਹਨਾਂ ਨੂੰ 14 ਦਿਨ ਦਾ ਕੁਆਰੰਟਾਈਨ ਕੀਤਾ ਗਿਆ ਸੀ ਹੋਵਰਡ ਸਪ੍ਰਿੰਗ ਦੇ ਵਿੱਚ। ਉਵੇਂ ਹੀ ਹੁਣ ਮੈਲਬਰਨ ਦੇ ਮੇਅਰ ਚਾਹੁੰਦੇ ਨੇ ਕਿ ਲੋਰਡ ਮੇਅਰ ਸੈਲੀ ਕੈਬ ਵਾਂਟ ਦਾ ਸਿਮਿਲਰ ਆਪਰੇਸ਼ਨ ਅੰਡਰਟੇਕਨ ਇਨ ਦਾ ਮੈਲਬਰਨ। ਜੋ ਲੋਰਡ ਮੇਅਰ ਸੈਲੀ ਹੈਗੀ ਹੈ ਉਹ ਵੀ ਕਹਿੰਦੇ ਨੇ ਇੱਥੇ ਇੰਟਰਨੈਸ਼ਨਲ ਸਟੂਡੈਂਟ ਨੂੰ ਲਿਆ ਕੇ ਕੁਆਰੰਟਾਈਨ ਕੀਤਾ ਜਾਏ 14 ਦਿਨ ਵਾਸਤੇ। We want that international students add value to so many levels of the economy and the community, she said। ਉਹਨਾਂ ਨੇ ਕਿਹਾ ਇੰਟਰਨੈਸ਼ਨਲ ਸਟੂਡੈਂਟ ਵੈਲਿਊ ਦਿੰਦੇ ਨੇ ਸਾਡੀ ਇਕਨੋਮੀ ਨੂੰ ਤੇ ਸਾਡੀ ਕਮਿਊਨਿਟੀ ਨੂੰ। ਇੱਥੇ ਆ ਕੇ ਉਹ ਬਿਜ਼ਨਸ ਕ੍ਰੀਏਟ ਕਰਦੇ ਨੇ, ਕਈ ਜੌਬਸ ਦਿੰਦੇ ਨੇ। ਹੁਣ ਤੁਸੀਂ ਇੱਥੇ ਕਲੀਅਰਲੀ ਵੇਖ ਸਕਦੇ ਹੋ ਕਿ ਕਲੀਅਰਲੀ ਲਿਖਿਆ ਕਿ ਉਹ ਮੇਅਰ ਕਹਿ ਰਹੀ ਹੈ ਕਿ ਸਾਨੂੰ ਕੁਝ ਪੋਰਸ਼ਨ ਜੋ ਹੈਗਾ ਉਹ ਇੰਟਰਨੈਸ਼ਨਲ ਸਟੂਡੈਂਟ ਵਾਸਤੇ ਚਾਹੀਦਾ ਬਿਫੋਰ ਜੋ ਕੈਬਸ ਨੇ ਇਨਕਰੀਜ਼ ਹੁੰਦੀਆਂ ਨੇ 1120 ਤੇ 15 ਅਪ੍ਰੈਲ ਨੂੰ। ਸਾਨੂੰ ਇੰਟਰਨੈਸ਼ਨਲ ਸਟੂਡੈਂਟ ਵਾਸਤੇ ਵੀ ਕੁਝ ਸੀਟਸ ਬੁੱਕ ਕਰਨੀਆਂ ਪੈਣਗੀਆਂ ਹੋਟਲ ਕੁਆਰੰਟਾਈਨ ਦੇ ਵਿੱਚ ਤੇ ਫਲਾਈਟ ਦੇ ਵਿੱਚ, ਤਾਂ ਕਿ ਉਹਨਾਂ ਨੂੰ ਵਾਪਸ ਲੈ ਕੇ ਆਇਆ ਜਾ ਸਕੇ। ਜੋ ਕਿ ਹੁਣ ਤੱਕ ਫੈਡਰਲ ਗਵਰਨਮੈਂਟ ਸੋਚਦੀ ਆਈ ਹੈ ਕਿ ਇਹ ਸਭ ਕੁਝ ਉਹਦੇ ਅਗੇਂਸਟ ਹੈਗਾ, ਪਰ ਮੇਅਰ ਕਹਿ ਰਹੀ ਹੈ ਮੈਨੂੰ ਚਾਹੀਦੇ ਨੇ ਇੰਟਰਨੈਸ਼ਨਲ ਸਟੂਡੈਂਟ ਜਲਦੀ ਮੈਲਬਰਨ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਮੈਲਬਰਨ ਦੀ ਉਹ ਨਿਊਜ਼ ਵੀ ਦਿਖਾਉਣ ਜਾ ਰਿਹਾ ਹਾਂ। ਤੁਸੀਂ ਇਸ ਵੀਡੀਓ ਨੂੰ ਜ਼ਰੂਰ ਵੇਖਿਆ ਜੇ ਤੇ ਇਸ ਪੂਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਤਾਂ ਕਿ ਤੁਹਾਨੂੰ ਪੂਰੀ ਅਪਡੇਟ ਸਮਝ। Julie, it sounds like Sally Cap wants a trial similar to the one being carried out in the top end. Absolutely. She wants that trial to bring students back to Melbourne, and it is really modelled around this trial that was undertaken in the Northern Territory at the end of last year. So that was when the federal government brokered a deal with the Northern Territory government as well as Charles Darwin University. We saw charter flights bringing more than 60 international students from a range of countries back into Darwin so they could resume their studies. Now, the students, they had to undergo 2 weeks of quarantine at the Howard Springs facility. Sally Cap wants that done here in Melbourne. She's right now in discussions with Melbourne University and RMIT about exactly what this program would look like here in Melbourne and how many students would be a part of it. For Victoria, it's billions of dollars, and we know that international students add value at so many levels of our economy and community, and all of our universities will see it as a priority to be able to identify a system for bringing our international students back.
Now, Victoria is restarting its hotel quarantine program on the 8th of April, bringing back 800 international arrivals every week. That will be scaled up on the 15th of April to 1,120 international arrivals. Now, the government says at this phase they want a portion of those arrivals to be international students or people from an economic cohort, something that the federal government says is against the guidelines. Do you think this plan was properly thought through, and is the Victorian government still planning to bring that proposal to National Cabinet? As a government, we would like to have economic cohorts coming back, be they international students, be they workers that could work in our screen industry or essential agricultural workers. But those matters need to be worked through and discussed with the federal government, because the federal government's got those responsibilities for border control. Now, Education Minister Alan Tudge was this morning addressing industry stakeholders here at RMIT University. In that speech, he did say that with the vaccine rollout underway, I'm increasingly hopeful that student arrivals in large numbers will occur by semester 1 of next year. There's still an opportunity to bring students back in small phased pilots. This could occur if an institution works with the state or territory government and presents a plan to us for quarantining international students. That plan, of course, must be approved by the Chief Health Officer of the state or territory, and there must be quarantine space available. This is key, above and beyond, that presently is used for returning Australians. So, Ash, we'll have to wait and see whether or not this proposal gets off the ground. ਹੁਣ ਮੈਂ ਤੁਹਾਨੂੰ ਵੀਡੀਓ ਵਿਖਾਈ, ਤੁਸੀਂ ਉਹ ਵੇਖੀ, ਉਹਦੇ ਵਿੱਚ ਜੋ ਮੇਅਰ ਹੈਗੇ ਨੇ ਉਹ ਕਹਿ ਰਹੇ ਨੇ ਆਪਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਵਾਪਸ ਲੈ ਕੇ ਆਉਣਾ ਹੈ, ਬਟ ਉੱਥੇ ਹੀ ਐਜੂਕੇਸ਼ਨ ਮਿਨਿਸਟਰ ਐਲਨ ਟਚ ਨੇ ਆ ਕੇ ਫਿਰ ਆਪਣੀ ਜੋ ਗੱਲ ਸੀ ਉਹ ਮਾਰਨੀ ਸੀ ਉਹ ਉਹਨੇ ਮਾਰਤੀ ਹੈ। ਉਹਨੇ ਫਿਰ ਕਹਿਤਾ ਕਿ ਅਗਲੇ ਸਾਲ ਸਮੈਸਟਰ 1 ਦੇ ਵਿੱਚ ਆਪਾਂ ਸੋਚ ਸਕਦੇ ਹਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਲਿਆਇਆ ਜਾ ਸਕਦਾ ਹੈ ਆਸਟ੍ਰੇਲੀਆ ਦੇ ਵਿੱਚ ਲਾਰਜ ਨੰਬਰ ਦੇ ਵਿੱਚ। ਉਹੀ ਇਹ ਸਾਰੀ ਗੱਲਾਂ ਕਿਸੇ ਬੀਟੀਆਂ ਹਰ ਇੱਕ ਅਖਬਾਰ ਵਿੱਚ ਜਾ ਕੇ ਬੋਲਦੇ ਨੇ, ਉਹੀ ਹਰ ਇੱਕ ਨਿਊਜ਼ ਚੈਨਲ ਤੇ ਜਾ ਕੇ ਬੋਲਦੇ ਨੇ, ਸਾਰੀਆਂ ਉਹੀ ਗੱਲਾਂ, ਸਾਰੇ ਮਿਨਿਸਟਰ ਸੇਮ ਗੱਲਾਂ ਹੀ ਬੋਲਦੇ ਨੇ। ਸੋ ਹੁਣ ਆਪਾਂ ਆ ਗਏ ਆਪਣੀ ਅਗਲੀ ਅਪਡੇਟ ਤੇ, ਜੋ ਹੈਗਾ ਇਟਸ ਅ ਟਾਈਮ ਟੂ ਓਵਰਹੌਲ ਆਸਟ੍ਰੇਲੀਆਜ਼ ਇੰਟਰਨੈਸ਼ਨਲ ਟਰੈਵਲ ਬੈਨ। ਇਹ ਹੁਣ ਸਮੇਂ ਹੈਗਾ ਕਿ ਦੁਬਾਰਾ ਵੇਖਿਆ ਜਾਏ ਇੰਟਰਨੈਸ਼ਨਲ ਟਰੈਵਲ ਬੈਨ ਦੇ ਉੱਤੇ। ਇਹ ਜੋ ਹੈਗਾ ਜੀ ਇਹ ਸਾਰਾ ਕੇਸ ਸਿਵਲ ਲਿਬਰਟੀਅਨਸ ਆਰ ਕਾਲਿੰਗ ਫੋਰ ਐਨ ਓਵਰਹੌਲ ਆਫ ਦਾ ਟਰੈਵਲ ਬੈਨ। ਓਵਰਹੌਲ ਮਤਲਬ ਦੁਬਾਰਾ ਚੈੱਕ ਕੀਤਾ ਜਾਏ। ਸਿਵਲ ਲਿਬਰਟੀਅਨਸ ਕਹਿ ਰਹੇ ਨੇ ਇਹ ਟਰੈਵਲ ਬੈਨ ਨੂੰ ਦੁਬਾਰਾ ਚੈੱਕ ਕੀਤਾ ਜਾਏ। ਇਹ ਸਾਰਾ ਕੇਸ ਜੋ ਸਾਰਾ ਕਿਉਂ ਕੀਤਾ ਗਿਆ, ਇਹ ਸਾਰਾ ਕੇਸ ਇਸ ਵਾਸਤੇ ਕੀਤਾ ਗਿਆ ਕਿਉਂਕਿ ਜੋ ਆਸਟ੍ਰੇਲੀਅਨਸ ਹੈਗੇ, ਜੋ ਆਰਡੀਨਰੀ ਹੈਗੇ ਨੇ, ਜੋ ਆਮ ਲੋਕੀ ਹੈਗੇ ਨੇ, ਉਹਨਾਂ ਦੀ ਆਜ਼ਾਦੀ ਉਹਨਾਂ ਤੋਂ ਖਿੱਚੀ ਜਾ ਰਹੀ ਹੈ। ਉਹ ਟਰੈਵਲ ਨਹੀਂ ਕਰ ਪਾ ਰਹੇ। 2-2 ਦਿਨ ਬਾਅਦ ਫਿਰ ਲੋਕਡਾਊਨ ਲਾ ਦਿੰਦੇ ਨੇ 3 ਦਿਨ ਦਾ। ਉਹਨਾਂ ਤੋਂ ਸਾਰੀ ਆਜ਼ਾਦੀ ਉਹਨਾਂ ਦੀ ਖਿੱਚੀ ਜਾ ਰਹੀ ਹੈ। 8.50 ਮਿੰਟ ਦੀ ਹੈਗੀ ਹੈ, ਪਰ ਮੈਂ ਤੁਹਾਨੂੰ ਇਹ ਸਾਰੀ ਆਡੀਓ ਦਾ ਡਿਟੇਲ ਦੱਸ ਦਾਂਗਾ। ਇਹਦੇ ਵਿੱਚ ਜੋ ਐਂਕਰ ਨੇ ਜਦੋਂ ਲਿਬਰਟੀਅਨ ਪਾਰਟੀਜ਼ ਦੇ ਹੈੱਡ ਤੋਂ ਪੁੱਛਿਆ ਕਿ ਬਈ ਤੁਸੀਂ ਇਹ ਸਾਰਾ ਕਿਉਂ ਕਰ ਰਹੇ ਹੋ, ਉਹਨੇ ਕਿਹਾ ਬਈ ਅਸੀਂ ਇਹ ਇਸ ਵਾਸਤੇ ਕਰ ਰਹੇ ਹਾਂ ਕਿਉਂਕਿ ਸਾਡੇ ਜੋ ਆਸਟ੍ਰੇਲੀਅਨਸ ਹੈਗੇ ਨੇ ਉਹਨਾਂ ਦੀ ਆਜ਼ਾਦੀ ਨੂੰ ਕੈਦ ਕੀਤਾ ਜਾ ਰਿਹਾ, ਉਹਨਾਂ ਨੂੰ ਘੁੰਮਣ ਦਿਆ ਨਹੀਂ ਜਾ ਰਿਹਾ। 1 ਸਾਲ ਤੋਂ ਟਰੈਵਲ ਬੈਨ ਲਾ ਕੇ ਰੱਖਿਆ, ਕੁਝ ਹੋਇਆ ਤੇ ਹੈ ਨਹੀਂ ਹੁਣ ਤੱਕ। ਕਰੋਨਾ ਫਿਰ ਉਵੇਂ ਦਾ ਉਵੇਂ ਹੀ ਹੈਗਾ, ਫਿਰ 1-2 ਕੇਸ ਤੇ ਆ ਹੀ ਜਾਂਦੇ ਨੇ। ਇਟਸ ਅ ਬੈਟਰ ਕਿ ਸਾਨੂੰ ਆਪਣੇ ਉੱਤੇ ਕੰਟਰੋਲ ਕਰਨਾ ਚਾਹੀਦਾ, ਨਾ ਕਿ ਆਪਣੇ ਬਾਰਡਰ ਦੇ ਉੱਤੇ। ਇੰਟਰਨੈਸ਼ਨਲ ਬਾਰਡਰਸ ਆਪਾਂ ਕਦੋਂ ਤੱਕ ਬੰਦ ਕਰ ਸਕਦੇ ਹਾਂ? ਇਹਨਾਂ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੈਗਾ। ਅਗਰ ਅਸੀਂ ਬੰਦ ਕਰ ਦਾਂਗੇ ਤੇ ਸਾਡੇ ਟੂਰਿਸਟ ਵੀ ਨੇ ਉਹ ਵੀ ਕਿਸੇ ਹੋਰ ਕੰਟਰੀ ਵੱਲ ਵੇਖਣਾ ਸ਼ੁਰੂ ਕਰ ਦੇਣਗੇ ਤੇ ਸਾਡੀ ਜੋ ਇੰਨੇ ਬਿਲੀਅਨ ਦੀ ਇਕਨੋਮੀ ਨੂੰ ਸਪੋਰਟ ਕਰਦੇ ਨੇ ਇਹ ਪੈਕੇਜ, ਉਹ ਆਪਾਂ ਜੋ ਫ੍ਰੀ 'ਚ ਵੰਡੀ ਜਾ ਰਹੇ ਹਾਂ ਉਹ ਆਪਾਂ ਕਿੱਥੋਂ ਪੂਰਾ ਕਰਾਂਗੇ? ਉਹ ਆਪਾਂ ਇੱਥੋਂ ਹੀ ਪੂਰਾ ਕਰਾਂਗੇ ਕਿ ਇੰਟਰਨੈਸ਼ਨਲ ਸਟੂਡੈਂਟ ਆਸਟ੍ਰੇਲੀਆ ਦੇ ਵਿੱਚ ਆਉਣਗੇ, ਟੂਰਿਸਟ ਆਸਟ੍ਰੇਲੀਆ ਦੇ ਵਿੱਚ ਆਉਣਗੇ ਤੇ ਤਾਂ ਹੀ ਸਾਡੇ ਜੋ ਇਕਨੋਮੀ ਹੈ ਉਹ ਦੁਬਾਰਾ ਟਰੈਕ ਤੇ ਆਏਗੀ। ਬਟ ਇਹ ਨਿੱਕੀ ਜਿਹੀ ਗੱਲ ਹੈਗੀ, ਉਹ ਸਕਾਟ ਮੋਰਿਸਨ ਨੂੰ ਸਮਝ 'ਚ ਨਹੀਂ ਆ ਰਹੀ। ਹਾਲਾਂਕਿ ਇੰਟਰਨੈਸ਼ਨਲ ਸਟੂਡੈਂਟ ਕਹਿ ਰਹੇ ਨੇ ਕਿ ਅਸੀਂ ਵੈਕਸੀਨ ਲਵਾ ਕੇ ਆਉਣ ਨੂੰ ਵੀ ਤਿਆਰ ਹੈਗੇ ਹਾਂ, ਬਟ ਫਿਰ ਵੀ ਸਕਾਟ ਮੋਰਿਸਨ ਦੀ ਸਮਝ ਕਿੱਥੋਂ ਤੱਕ ਹੈਗੀ ਉਹ ਸਾਰੇ ਇੰਟਰਨੈਸ਼ਨਲ ਸਟੂਡੈਂਟ ਨੂੰ ਇਸ ਟਾਈਮ ਪਤਾ ਲੱਗ ਚੁੱਕੀ ਹੈ ਕਿ ਕੀ ਉਹ ਬੰਦਾ ਸੋਚ ਰਿਹਾ। ਉਹ ਆਪਣੀ ਵੀਡੀਓ ਦੇ ਵਿੱਚ ਇੰਡੀਅਨ ਕਮਿਊਨਿਟੀ ਦੀ ਗੱਲ ਜ਼ਰੂਰ ਕਰਦਾ, ਬਟ ਜਦੋਂ ਇੰਡੀਅਨ ਕਮਿਊਨਿਟੀ ਦੇ ਸਟੂਡੈਂਟਸ ਨੂੰ ਬੁਲਾਉਣ ਦੀ ਗੱਲ ਆਉਂਦੀ ਹੈ ਉੱਥੇ ਹੀ ਉਹ ਨਿਗਲੈਕਟ ਕਰ ਦਿੰਦੇ ਨੇ ਇੰਡੀਅਨ ਸਟੂਡੈਂਟਸ ਨੂੰ। ਹੁਣ ਆਪਾਂ ਪੜ੍ਹਨੇ ਆ ਇਹ ਆਰਟੀਕਲ ਦੇ ਵਿੱਚ ਕੀ ਲਿਖਿਆ ਹੈ। ਇਟਸ ਬੀਨ ਅ ਈਅਰ ਦਿਸ ਵੀਕ ਸਿੰਸ the federal government imposed restrictions on Australians living or entering the country because of the COVID-19. 10 of thousands of Australians remain stranded overseas and many Australians needing to travel abroad for families or compassionate reason continue to be refused the right to leave. Civil Libertarians are calling for an overhaul of the travel ban. Guest ਹੈਗਾ Paul White, President NSW Council of the Civil Liberties। ਪ੍ਰੋਡਿਊਸਰ ਹੈਗਾ ਜੀ ਕੈਥੀ ਵੈਨ ਐਕਸਲ। ਇਹ ਆਰਟੀਕਲ
ਬ੍ਰੋਡਕਾਸਟ ਕੀਤਾ ਗਿਆ 30 ਮਾਰਚ ਨੂੰ। ਸੋ ਤੁਸੀਂ ਦੇਖ ਸਕਦੇ ਹੋ ਕਿ ਹੁਣ ਆਸਟ੍ਰੇਲੀਅਨਸ ਨੇ ਵੀ ਆਵਾਜ਼ ਉਠਾਉਣੀ ਸ਼ੁਰੂ ਕਰਤੀ ਹੈ, ਪਰ ਇਹਨਾਂ ਦੀ ਆਵਾਜ਼ ਕਿੰਨੀ ਕੁ ਉੱਠ ਪਾਏਗੀ ਉਹ ਇਹਨਾਂ ਨੂੰ ਹੀ ਪਤਾ ਹੈਗਾ। ਸੋ ਆਪਾਂ ਉਮੀਦ ਕਰਨੇ ਆ ਕਿ 9 ਅਪ੍ਰੈਲ ਨੂੰ ਜੋ ਕੈਬਨਿਟ ਦੀ ਮੀਟਿੰਗ ਹੈਗੀ ਹੈ ਉਹ ਤੋਂ ਵਧੀਆ ਅਪਡੇਟ ਨਿਕਲ ਕੇ ਆਊਗੀ। ਸੋ ਤੁਸੀਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਜਲਦੀ ਤੋਂ ਜਲਦੀ ਮੈਂ ਤੁਹਾਡੇ ਤੱਕ ਅਪਡੇਟਾਂ ਸ਼ੇਅਰ ਕਰ ਸਕਾਂ, ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਆ ਜੇ। ਤੇ ਇਸੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।